ਚਟਨੀ। ਧਨੀਆ ਅਤੇ ਲਸਣ ਦੀਆਂ ਗੱਠੀਆਂ ਵਿਚਕਾਰ ਗੱਲਬਾਤ ਹੋ ਰਹੀ ਸੀ। ਧਨੀਏ ਨੇ ਕਿਹਾ, ਯਾਰ ਅਸੀਂ ਇੱਕ ਦਿਨ ਵੱਡੇ ਹੋ ਜਾਵਾਂਗੇ। ਲਸਣ ਨੇ ਵੀ ਉਸਦਾ ਹੀ ਵਿੱਚ ਹਾਂ ਕਰ ਦਿੱਤੀ। ਧਨੀਏ ਨੇ ਫਿਰ ਕਿਹਾ, ਫਿਰ ਸਾਡਾ ਮਾਲਕ ਸਾਨੂੰ ਤੋੜ ਕੇ ਘਰ ਲੈ ਜਾਵੇਗਾ ਅਤੇ ਭੋਜਨ ਲਈ ਵਰਤੇਗਾ। ਇਹ ਸੁਣ ਕੇ ਲਸਣ ਨੇ ਕਿਹਾ, ਜ਼ਰੂਰ ਠੀਕ ਕਿਹਾ ਤੁਸੀਂ। ਇੱਕ ਦਾਦੀ ਰੋਜ਼ ਇੱਥੇ ਆਉਂਦੀ ਹੈ ਅਤੇ ਸਾਨੂੰ ਪਿਆਰ ਨਾਲ ਦੇਖਦੀ ਹੈ। ਹਾਂ, ਮੈਂ ਵੀ ਉਹਨਾਂ ਨੂੰ ਦੇਖਿਆ ਹੈ, ਧਨੀਏ ਨੇ ਕਾਹਲੀ ਨਾਲ ਕਿਹਾ। ਮੈਂ ਸੁਣਿਆ ਹੈ ਕਿ ਦਾਦੀ ਜੀ ਨੂੰ ਧਨੀਏ ਤੇ ਲਸਣ ਦੀ ਚਟਨੀ ਬਹੁਤ ਪਸੰਦ ਹੈ। ਤਦ ਹੀ ਲਸਣ ਅਤੇ ਧਨੀਏ ਦੀ ਨਜ਼ਰ ਦਾਦੀ 'ਤੇ ਪਈ। ਉਹ ਦੋਵੇਂ ਇਕੱਠੇ ਬੋਲੇ, ਚਟਨੀ ਦਾ ਆਨੰਦ ਲੈਣ ਦਾਦੀ ਆ ਰਹੀ ਹੈ।